ਪਿਆਰੇ ਦੋਸਤੋ, ਅੱਜ ਤੁਹਾਡੇ ਨਾਲ ਹੈਪੀ ਐਂਟਰਟੇਨਮੈਂਟ ਦੀ ਪੰਜਾਬੀ ਫਿਲਮ ਦਬਦਬਾ ਬਾਰੇ ਕੁਝ ਕਹਿਣ ਜਾ ਰਿਹਾ। ਦਬਦਬਾ ਦੀ ਕਹਾਣੀ ਲਿਖੀ ਹੈ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਤਰਸੇਮ ਬਸਰ ਜੀ ਨੇ, ਜਿਸ ਨੂੰ ਡਾਇਲੋਗ ਜਿਸਦੇ ਲਿਖੇ ਹਨ ਰਮੇਸ਼ ਰਾਮਪੁਰਾ ਜੀ ਦੇ। ਰੰਧਾਵਾ ਸਾਹਿਬ ਹੋਰਾਂ ਨੇ ਇਸ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਇਹ ਕਹਾਣੀ ਭਾਵਨਾਤਮਕ ਰਿਸ਼ਤਿਆਂ ਦੇ ਉੱਤੇ ਆਧਾਰਿਤ ਕਹਾਣੀ ਹੈ। ਇਹ ਪੰਜਾਬੀ ਦੀ ਪਹਿਲੀ ਕਹਾਣੀ ਹੋਵੇਗੀ ਜਿਸ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਜਿਸਮ ਦੇ ਉੱਤੇ ਹੰਢਾਏ ਹੋਏ ਜਿਹੜੇ ਪਲ ਹੁੰਦੇ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ। ਤਰਸੇਮ ਬਸ਼ਰ ਜੀ ਦੀ ਇਸ ਕਹਾਣੀ ਦਾ ਜੋ ਪਲਾਟ ਹੈ ਉਹ ਅੱਧਾ ਪੰਜਾਬ ਦੇ ਵਿੱਚ ਵਾਪਰਦਾ ਹੈ ਤੇ ਅੱਧਾ ਪਲਾਟ ਯੂਪੀ ਦੇ ਵਿੱਚ ਵਾਪਰਦਾ ਹੈ। ਇਹ ਕਾਲੇ ਦੌਰ ਦੀ ਕਹਾਣੀ, ਹਿਜਰਤ ਕਰ ਗਏ ਲੋਕਾਂ ਦੀ ਕਹਾਣੀ, ਟੁੱਟੇ ਭੱਜੇ ਲੋਕਾਂ ਦੀ ਕਹਾਣੀ ਤੁਹਾਨੂੰ ਇੱਕ ਹੋਰ ਨਵੀਂ ਦਿਸ਼ਾ ਪ੍ਰਦਾਨ ਕਰੇਗੀ। ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਇਸ ਫਿਲਮ ਨੂੰ ਤੁਸੀਂ ਲਾਜ਼ਮੀ ਦੇਖਣਾ, ਕਿਉਂਕਿ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਬਹੁਤ ਹੀ ਇਸ ਨੂੰ ਉੱਚ ਪਾਏ ਦੇ ਤਰੀਕੇ ਦੇ ਨਾਲ ਬਣਾਇਆ ਗਿਆ ਹੈ। ਧੰਨਵਾਦ ਪਿਆਰਿਓ।